ਬੀਬਾ ਨੇ ਕੁਛ ਨਹੀਂ ਖਾਣਾ। ਬੀਬਾ ਆਪਣੇ ਵਾਸਤੇ ਉਹ ਚਟਨੀ ਬਣਾ ਰਹੀ। ਹਾਂਜੀ ਬੀਬਾ ਆਪਣੇ ਵਾਸਤੇ ਅੰਬੀਆਂ ਦੀ ਚਟਨੀ ਬਣਾ ਰਹੀ ਹੈ। ਹੁਣ ਆਗ ਬੋੜ ਦੇ ਹਮ ਜੀ ਹੁਣ ਤਾਜ਼ਾ ਸਾਲਨ ਬਣਾਇਆ ਤੇ ਚਟਨੀ ਇੰਨੀ ਬੋੜ ਦੇ ਪੂਰਾ ਫਿਰ ਚੀਂ ਦੀ ਬਾਦ। ਚਲ ਕੋਟ ਲੈ ਮੇਰੀ ਤੇ। ਹਾਂ ਅੱਗੇ ਵਿੱਚ ਬੋਟੀਆਂ ਮੰਗੀਆਂ ਨਾ ਮੈਂ ਵੀ ਨਾ ਮੰਗਵਾ ਕੇ ਦੇਣੀ ਠੀਕ ਹੈ ਨਾ। ਚੀਨੀ ਪਾਣੀ ਇਹਦੇ ਵਿੱਚ ਲਾਲ ਮਿਰਚ ਪਾਣੀ। अच्छा जी सुबह सुबह का टाइम आ राती नेरी बहुत ज़्यादा आई है। उस तो बाद आई है बारिश असी सारे कमरे चले गए फिर। हाँ जी मशीन फिर पट्ठे कुतरने। चलो ठीक है चलो मैं आनी हूँ। बड़े जानवर जो ने पट्ठे पाते हैं इन्होंने छोटे पाने हैं मैं नाल कतरा दी हाँ तो फिर इन्होंने भी पट्ठे पाने। मौसम काफ़ी ठंडा हो गया वो लेकिन पहले नेरी आई है सानू पता ही नहीं चलिया असं सारे बाहर सो रहे थे जो नेरी आई है ना यकदम फुफो उठा कितने फुफो कहते इधरों पता नहीं बदल आ गया या नेरी आ गई। उठते उठते ही नेरी शुरू हो गई है। तौबा तौबा नेरी ने तो अखा पूर दी अखा च मिट्टी हुई मिट्टी बिस्तरे कोई हालात नहीं रहा है। जी मानो तुसी की कह रहे हो। चलो मैं गाला लगानी हूँ लाइट ना होने का बहुत बड़ा मसला बन जाता सबको मुश्किल काम पट्ठे कुतरने वाला पट्ठे कुतरने वाला बिल्कुल सब बच्चियां स्कूल जाने जल्दी कर। हाँ जी आप भी नहीं दिया इन्होंने सिर्फ मिट्टी उठी ठीक जी पट्ठे कुतले छोटे जानवरों वास्ते कुतने से जेद मैं कहते हैं तू ना गाला बहुत ज़्यादा लगा पे अगे कि झोटा जुड़िया हुआ है तुम खुद क्या खत्म कर दो बस हो नहीं कुतने। हाँ जी चलो चलो जी ये बाजरा बारिश हो गई हम ये दिन च बड़ा हो जाएगा। पी लिया दूध इन्हें रज गया माशाल्लाह गोलू जिया गोलू मिट्टी रेता इन्नी खांदा हाँ जी नेरी कोई थोड़ी सी बाल्टी ले आ दे मैं तेरा काढ़ लूं। अच्छा बच्चे तैयारी करो जी स्कूल जाना उन्होंने तौबा तौबा नेरी ने देखो सही की हालत की पी हर चीज़ की इतें रखिया सी मैं ये कड़ाइया हाँ तो नेरी जो आई है ना ये भी उड़ गई हर चीज़ उड़ फुट गई है कोई पता नहीं कितने कितने गई ए सौंप मामू जी बढ़ के लैके आए थे इतें रखी हुई सी ये भी सारी उड़ के ना उधर चली गई है। असी बिस्तरे चढ़ के चले गए असी कमरे लेकिन ना मंजियां नहीं सी कमरे च कीतियां सी बारिश कढ़ानी है कल्ली नेरी है लेकिन बारिश भी आ गई तो चार पाइया गिल्लियां हो गई हुई धुप निकलेगी तो सुक जानगियां तो देखो सेन की किन्नी बुरी हालत हुई है नेरी बहुत ज़्यादा ना आई है। हिबा बेटी जगांदी हां स्कूल जाना वा बाल्टी दिनी तुहानू हिबा हिबा बेटा उठ चो स्कूल नहीं जाना आ देखो मिट्टी हो मिट्टी सारी तलाई उपर भी किस तरह मिट्टी हे बा हे बा बेटा स्कूल नहीं है उठ चो बेटा स्कूल जाना अज हिबा ने कल नहाई की थी हिबा के सिर च भी मिट्टी मिट्टी है देखो हिबा उठ बेटा हैं दूदू उठ चो देखो
ਇਹ ਦਰਵਾਜ਼ੇ ਦੇ ਨੀਚੇ ਉਹਦੀ ਸਾਰੀ ਮਿੱਟੀ ਨਾਲ ਬਰਾਮਦੇ 'ਚ ਆ ਜਾਂਦੀ ਹੈ। ਪਹਿਲਾਂ ਬੱਚਿਆਂ ਨੂੰ ਸਕੂਲ ਭੇਜਣਾ, ਉਸ ਤੋਂ ਬਾਅਦ ਫਿਰ ਨਾ ਸਫਾਈ ਕਰਦੀ ਹਾਂ। ਮੇਰਾ ਬੇਟੀ ਸੋ ਰਹੀ ਆ, ਮੋਇਜ਼ ਵੀ ਸੋ ਰਿਹਾ ਵਾ। ਮਾਸ਼ਾਅੱਲਾ ਮੋਇਜ਼ ਉੱਧਰ ਸੋ ਰਿਹਾ ਵਾ ਬੈੱਡ 'ਤੇ। ਮੋਇਜ਼ ਬੇਟਾ ਉੱਠੋ, ਬੇਟਾ ਸਕੂਲ ਨਹੀਂ ਜਾਣਾ, ਤੁਸੀਂ ਇੰਨੇ ਮਜ਼ੇ ਨਾਲ ਸੋ ਰਹੇ ਆ ਜਿੱਦਾਂ ਸਕੂਲ ਜਾਣਾ ਹੀ ਨਹੀਂ ਹੈ। ਮੋਇਜ਼ ਉੱਠ ਬੇਟਾ, ਉਹ ਮੋਇਜ਼ ਉੱਠੋ ਬੇਟਾ, ਉਹ ਮੋਇਜ਼ ਉੱਠ ਜੋ, ਸਕੂਲ ਜਾਣਾ ਵਾ ਤੁਹਾਨੂੰ, ਉੱਠੋ। ਹਾਂਜੀ ਕੀ ਗੱਲ, ਮੇਰੇ ਬਹੁਤ ਸਰਦੀ ਲੱਗਦੀ। ਹਾਂਜੀ ਰਾਤੀ ਨਹੇਰੀ ਆਈ ਨਾ, ਵਾਹਵਾ ਸਿਰ 'ਚ ਮਿੱਟੀਆਂ ਪੈ ਗਈਆਂ। ਉਹ ਮੈਂ ਗਿੱਲਾ ਹੱਥ ਕਰਕੇ ਫੇਰਿਆ ਬਸ। ਹਾਂ ਚਲੋ ਕੋਈ ਨਹੀਂ, ਬਸ ਹੁਣ ਸਕੂਲ ਫਿਰ ਉਹਨੂੰ ਆ ਕੇ ਨਹਾ ਲਿਓ। ਉਹ ਤਾਂ ਮੈਂ ਅੱਗੇ ਗੱਲ ਕਰਦਾ ਸੀ, ਮੈਂ ਕਿਹਾ ਚਲੋ ਬੈਟਰੀ ਹੈਗੀ ਤਾਂ ਪੱਖਾ ਚੱਲਦਾ, ਛੋਟੀ ਪਈ ਸਾਡੀ ਹੀਰਾ, ਨਹੀਂ ਤਾਂ ਹੀਰਾ ਨੇ ਤੇ ਬਹੁਤ ਤੰਗ ਕਰਨਾ ਸੀ। ਠੰਡੀ ਹਵਾ ਆਉਂਦੀ ਸੀ ਤਾਂ ਮੈਂ ਤਾਂ ਉੱਦਾਂ ਹੀ ਪੈਂਦੀ ਆ, ਮੈਂ ਰਜਾਈ ਸੀ ਨਾ ਚੜੀ ਸੀ ਉੱਤੇ ਨੀਚੇ ਕਰ ਲਈ ਤਾਂ ਮੁੜ ਕੇ ਠੰਡ ਲੱਗੇ, ਫਿਰ ਕੰਬਲ ਕੱਢ ਕੇ ਲਿਆਈ, ਫੇਰ ਮੈਂ ਉੱਤੇ ਲੱਗ ਪਈ ਇਹਨੂੰ, ਮੈਂ ਖਿੱਚ ਕੁਚ ਅੜੀ ਚਾਚੀ ਕੁਦੀ ਦਾ ਆਰਾਮ ਨਾਲ ਕੰਬਲ ਫੇਰ ਕੇ ਤੇ ਪਿਆ ਮੈਂ ਚਾਚੀ, ਫਿਰ ਮੈਂ ਤਾਂ ਸਿਰ ਵਿੱਚ ਰੇਤਾ, ਮੈਂ ਕਿਹਾ ਰੇਤਾ ਪੈ ਜਾਣੀ। ਬਾਈ ਨਸਰੁੱਲਾ ਦੀ ਕਾਲ ਆਈ, ਬਾਈ ਨਸਰੁੱਲਾ ਨੇ ਦਿਖਾਇਆ ਕਹਿੰਦਾ ਦੇਖੋ ਸਾਡੇ ਸੇਨ 'ਚ ਕਿੰਨਾ ਪਾਣੀ ਖੜਾ, ਉੱਧਰ ਬਾਰਿਸ਼ ਕਿੱਥੇ ਜ਼ਿਆਦਾ ਹੋਈ ਆ, ਉੱਧਰ ਬਾਰਿਸ਼ ਹੀ ਜ਼ਿਆਦਾ ਆ, ਕਹਿੰਦਾ ਸਾਡੀ ਸਾਰੀ ਗੰਦਮ ਭਿੱਜ ਗਈ ਆ। ਨਾਲੇ ਜਿਹਨੂੰ ਦਰਵਾਜ਼ਾ ਲੱਗਾ ਤਾਂ ਰੱਖਣੇ ਉੱਥੇ ਜਾਈਦੇ। ਚਲੋ ਕਰੋ ਇਹਨਾਂ ਦੀ ਤਿਆਰੀ ਤੇ ਮਹਿਰਾ ਦੇਖਾਂ ਕਮਰੇ 'ਚ ਇਕੱਲੀ। ਬਾਰਿਸ਼ ਹੋਣ ਦੀ ਵਜ੍ਹਾ ਨਾਲ ਨਾ ਅੱਗ ਵੀ ਚੁੱਲ੍ਹੇ 'ਚ ਨਹੀਂ ਜਲ ਰਹੀ ਅਤੇ ਜਵੇਦ ਚੁੱਲ੍ਹੇ 'ਚ ਅੱਗ ਜਲਾਉਂਦੇ ਪਏ ਆ। ਦੂਧ ਰੱਖਿਆ ਹੋਇਆ ਉੱਪਰ ਕੰਨੇ ਵਾਸਤੇ ਤਾਂ ਕਿ ਲੈਟ ਨਹੀਂ ਹੈ ਅਤੇ ਦੂਧ ਵੀ ਹਰ ਸੂਰਜ 'ਚ ਕੱਢਣਾ ਪੈਣਾ ਵਾ, ਨਹੀਂ ਤਾਂ ਖਰਾਬ ਹੋ ਜਾਣਾ ਵਾ, ਇਸ ਲਈ ਮੈਂ ਚੁੱਲ੍ਹੇ 'ਚ ਅੱਗ ਜਲਾਈ ਆ। ਕਦੀ ਜਲ ਜਾਂਦੀ ਅਤੇ ਕਦੀ ਧੂੰਆਂ ਹੋ ਜਾਂਦਾ। ਤਾਂ ਹੀ ਤਾਂ ਮੈਂ ਬਾਲਣ ਸਲਾਬਾ ਕਿ ਗਿੱਲਾ ਹੋਇਆ ਹੋਇਆ ਤਾਂ ਤਾਂ ਤੁਹਾਨੂੰ ਕਹਿੰਦੀ ਹਾਂ ਜਲਦੀ ਮੈਨੂੰ ਕਿਚਨ ਬਣਾ ਦਿਉ, ਤੁਸੀਂ ਕਿਹੜਾ ਸੁਣਦੇ ਹੋ। ਹੁਣ ਜਲਾਓ ਅੱਗ, ਇਹ ਤੁਹਾਡੀ ਸਜ਼ਾ ਆ। ਹੈਂ ਉਹ ਕਿਉਂ, ਤੁਹਾਡੀ ਸਜ਼ਾ ਵਾ। ਹਾਂ ਮਾਰ ਕੇ ਤੋੜਤਾ ਸੀ ਪੈਪ ਤੁਸੀਂ। ਚਲੋ ਮੈਂ ਬੱਚਿਆਂ ਨੂੰ ਪਰਾਂਠਾ ਲਾ ਦਾਂ, ਤਿਆਰੀ ਕਰ ਦਾਂ। ਹਾਂਜੀ ਅੱਛਾ ਠੀਕ, ਪਰਾਂਠਾ ਸਹੀ ਠੀਕ। ਬਸ ਜਲਦੀ ਕਰੋ, ਬਾਹਰ ਲੈ ਕੇ ਜਾ ਰਿਹਾ ਬੱਚਿਆਂ ਦਾ। ਕਿੱਥੇ ਰੱਖਿਆ ਸੀਗਾ? ਨੇਰੀ ਨੇ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕੰਮ ਕਰਨਾ ਕੀ ਨਹੀਂ ਕਰਨਾ।